मैं देखो जी उथे बहुत सिंगर रहा, मैं दरबार संधु साहब के घरे भी रहा, मैं अजय राय के घरे भी रहा, चमकीला गीत बहुत गाया करते अपना लिखा जी पुत जांदी वारी एक बारी कहते मेनू आ चमकीले वर्गे टीचर कोई नहीं कर सकता सी। अच्छा जी, वाह जी वाह। वो ऐसी टीचर करना सी बंदे नु डेढ़ घंटे बाद पता लगता है मेनू कह की दिता और ओदा हासा ऐसा जी सरगम पढ़ते ना सरगम पावा सन पहला तो पास दा प्रोग्राम सी कहता यार मेनू तो कहता यार अज ना प्रोग्राम ते जान लग्या कुछ कुछ होर तरह हो रहा मैं सिंपल एक कांड वरत रहा उतो एक प्रोग्राम ते जान लगा पारस नु कहंदा सी यार मेनू प्रोग्राम ते जान लगा कुछ कुछ हो रहा घबराहट की हो रही है चमकीला कहंदा पारसा कहंदा तेरे ब्याह तेनू सुरमा बब्बी नहीं पाउणा जिदा ओने धार्मिक गाया मैनू तो लगता नहीं किसी सिर्फ करनैर गिल्लू छड के मान साहब छड के किसी ने गाया होवे जो चमकीला साहब ने गाया लिखिया ओ किसी ना किसी पिंड गली महले चराहे च जा वित्या जा बीत चुक्या चमकीला जी ने कहा कहता भी बंत एक धर्म गीत घटता क्या इतने जो स्टार गायक हुए है उन्होंने नहीं गीत गाएगा बीबा जी ने खुद गाया और कोई पुरजा वाला सिखाता दुहाई रब दी भी अपने भरा नाल देखो जी पंजाबी मां बोली नूं प्यार करन वाले दुनिया के कोने कोने विच बैठे सारे ही बड़े ते छोटे वीरां नूं मेरे वल्लों जाने की प्रभजोत सिंह टवाणा वल्लों प्यार भरी सत श्री अकाल जी। दोस्तों जिवें कि तुहानूं पता ही है असी सरदार अमर सिंह चमकीला नाल जुड़ियां शख्सियतां जिहड़ियां कि सीधे या असिधे तौर पर उन्हां नाल जुड़ियां हन उन्हां दे तुहानूं रूबरू कराउंदे रहे हां। अज भी असीं उस महान शख्सियत नूं तुहाडे नाल रूबरू कराउण जा रहे हां। ओह शख्सियत जो किसी भी जान पहचान की मोहताज नहीं है जिन्हां ने 80 दे दहाके विच ही अपना एक वखरा नामना खट लिया सी। क्योंकि दोस्तो 80 दे दहाके विच पहलां तों ही बहुत थम गीतकार मार्केट विच अपनियां जड़ां डूंघियां कर चुके सी ते अजिहे समय विच इक नवे गीतकार दा इक नवे कलाकार दा मार्केट विच आउणा अपने आप विच ही एक बहुत वड्डी गल सी एक चुनौती भरिया समा सी। दोस्तो 80 दा दहाका ओह समा सी जदों कि ओह टाइम च वड्डे वड्डे गीतकार जिवें कि सत्कारयोग बाबू सिंह मान मराणा वाले स्वर्गीय बापू देव थरीकियां वाले जी ते पाली देत वाली जी वर्गे थम गीतकारां दी तूती बोलदी सी ते उस समय दी सब तो प्रसिद्ध कंपनी HMB दे विच उन्हां नूं सब तो छोटी उम्र दे गीतकार होण दा माण प्राप्त होया है जिन्हां नूं कि सुभाग प्राप्त होया है सरदार अमर सिंह चमकीला जी दे छोटे भरा होण दा जो कि उन्हां दे गुरु भाई भी हन। मैं बहुता समा ना खराब करदा होया मैं तुहानूं रूबरू कराउण जा रहा हाँ गीतकार बंत रामपुरे वाले नाल। भाई जी बहुत बहुत तुहाडा स्वागत है जी। सब तो पहला तो मैं अपने वड्डे वीरां नूं सत श्री अकाल ते छोटे वीरां नूं प्यार जो साडे गीतां नूं प्यार करदे ने और मैं धन्नवाद करदा टिवाणा म्यूजिकल एवोल्यूशन वाली समुची टीम का सब तो ज़्यादा शुक्रिया अदा करदा भरवजोत टिवाणा जी का जिन्हां सदका अज ये नवाणा गीतकार थोड़े रूबरू होया और इन्हां दे थैंक्स करदा भी मैनू इस गीतकार नूं थोड़े रूबरू कराया ने थैंक्स टिवाणा जी। ਹੋਰ ਬਾਈ ਜੀ ਹਾਲ ਚਾਲ ਕੀ ਹੈ ਕਿਵੇਂ ਬਹੁਤ ਵਧੀਆ ਬਹੁਤ ਵਧੀਆ ਮੇਰੇ ਵੀਰ ਬਹੁਤ ਵਧੀਆ ਬਾਈ ਜੀ ਸ਼ੁਰੂ ਕਰਦੇ ਹਾਂ ਤੁਹਾਡੀ ਗੀਤਕਾਰੀ ਤੋਂ ਪਹਿਲਾਂ ਦੀ ਜ਼ਿੰਦਗੀ ਬਾਰੇ ਥੋੜਾ ਜਿਹਾ ਆਪਣਾ ਚਾਨਣਾ ਪਾ ਦਿਓ ਗੀਤਕਾਰੀ 'ਚ ਆਉਣ ਤੋਂ ਪਹਿਲਾਂ ਤੁਹਾਡਾ ਤੁਸੀਂ ਕੀ ਕਰਦੇ ਰਹੇ ਪਹਿਲਾਂ ਗੀਤਕਾਰ ਤਾਂ ਮੇਰੀ ਛੋਟੀ ਉਮਰ ਸ਼ੁਰੂ ਹੋ ਗਈ ਸੀ 80 ਦੇ ਦਹਾਕੇ 'ਚ ਉਹ ਤੋਂ ਪਹਿਲਾਂ ਪੜ੍ਹਦਾ ਸੀ ਪੜ੍ਹਦੇ ਸੀ 9ਵੀਂ ਕਲਾਸ 'ਚ ਮੇਰਾ ਗੀਤ ਰਿਕਾਰਡ ਹੈ ਜੀ 10ਵੀਂ 'ਚ ਮੈਂਟਰ ਕੀਤਾ 10ਵੀਂ 'ਚ ਉਦੋਂ ਮੇਰਾ ਪਹਿਲਾ EP ਰਿਕਾਰਡ ਵੱਜਣ ਲੱਗਿਆ ਸੀ ਜੋ ਸਾਡੇ ਇਲਾਕੇ ਦੇ ਇੱਕ ਮਰਹੂਮ ਗਾਇਕ ਜਨਾਬ ਅਵਤਾਰ ਫੱਕਰ ਅਤੇ ਉਹਨਾਂ ਦੀ ਵਿਆਹ ਬਲਜੀਤ ਬੇਦੀ ਜੀ ਉਹਨਾਂ ਦਾ EP ਰਿਕਾਰਡ ਆਇਆ ਸੀ HA ਵਿੱਚੋਂ ਉਦੋਂ ਬਾਅਦ ਫਿਰ ਉਹ ਗੀਤ ਚੰਗਾ ਪਰਪੂਲਰ ਹੋਇਆ ਉਦੋਂ ਬਾਅਦ ਚੱਲ ਸੋ ਚੱਲ ਚੱਲ ਸੋ ਚੱਲ ਇਹ ਜਿਹੜਾ ਤੁਸੀਂ ਅਵਤਾਰ ਫੱਕਰ ਜੀ ਦਾ ਗੀਤ ਕਹਿ ਰਹੇ ਹੋ ਕਿਹੜੇ ਸਾਲ 'ਚ ਰਿਕਾਰਡ ਹੋਇਆ ਸੀ ਇਹ ਸਭ ਤੋਂ ਪਹਿਲਾਂ ਉਹੀ ਸੀ ਮੇਰਾ ਸਭ ਤੋਂ ਪਹਿਲਾਂ ਉਹੀ ਸੀ ਉਹ ਸੀ ਸੰਗਤ ਦਾ ਨਾਮ ਮੈਂ ਪੁੱਛਦਾ ਕੀ ਹਾਲ ਹੈ ਸੁਣੀ ਤੇ ਡਿਊਟ ਸੀ ਬਹੁਤ ਹਿੱਟ ਹੋਇਆ ਸੀ ਤੁਹਾਡਾ ਪਲੇਠਾ ਗੀਤ ਕਹਿ ਸਕਦੇ ਹਾਂ ਹਾਂ ਪਲੇਠਾ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਗੀਤ ਸੀ ਠੀਕ ਹੈ ਬਾਈ ਜੀ ਇਹ ਤੁਹਾਨੂੰ ਗੀਤਕਾਰੀ ਦਾ ਸ਼ੌਂਕ ਜਿਵੇਂ ਤੁਸੀਂ ਦੱਸਦੇ ਹੋ ਪੜ੍ਹਦੇ ਪੜ੍ਹਦੇ ਪਿਆ ਜਾਂ ਉਸ ਤੋਂ ਵੀ ਪਹਿਲਾਂ ਗੋਡ ਗਿਫਟ
शौक बहुत सी पढ़ाई का बस हूँ मैं घरों गरीब हाँ तब उस टाइम मुंडिया ने चकता भी इतने की करना लुधियाने लुधियाने कलाकार की मंडी गया जाता तो मैं लुधियाने चला गया जानी दसवीं तो बाद तुसी लुधियाने चले गए हाँ मैं लुधियाने चला गया लुधियाने मेरा मेल होया बड़ा रोलिया उत्थे मैं असि पार्कों चलो देखे मेरा कड़ा उ रिश्तेदार से कोई पता नहीं कितना तो मैंने उत्थे मेरे एक भरा बन के टक्कर कुलदीप पारस उन्हें मैंने संभालिया बड़ा किया उसे इंसान ने मैं जनाब सुरेंद्र छिंदा जी ने बुलाया जी जी वाह जी वाह मैं देखो जी उ बहुत सिंगर रहा मैं दरदार संधु साहब के घरे भी रहा मैं अजय राय के घरे भी रहा क्योंकि मेरे मैंने रोटी का जरिया से ना कितने रोटी मेरे मैं तो समा वेख्या मैं छोले चप चप के गुजारा किया उ रात में अत बार रहा कद अड्डे बस अड्डे पैना पुलिस ठुडे मरते कौन है उठो उतो थेऊर पार्क में दौड़ना कद उधर दौड़ना यह सारा पारस में जो पता लग गया पारस तो मतलब पारस ने कहा भी दफ्तर मिल देने पारस को चले जाता मैं कुलदीप पारस जी ने मैंने पूछा भी तेरा हॉबी की है मैं कह हाँ भी मैं कह यार मैं तो गीत लिखता कहता सुना देखो कही बना बना मैं गीत सुनाया से भुल गई गिरी यार यारी व्डिया घर ला के कहता लिखा दे मैनू मेरा पहली झटे रिकॉर्ड हो भी जनाब चरणजीत ओजा साहब के म्यूजिक च मैं भी छिंदा साहब के घर रहा ना पारस भी असं दो इकट्ठे रेंदे रहे उत्थे सातों पहला साढ़े एक स्वर्गीय भी सी जनाब आम सिंह चिंगला साहब वो साढ़े व्डे भरा से वह छिंदा साहब के शिगर से तो मैं तो पारस इकट्ठे रहे हैं फिर पारस ने अपना सैट बना लिया उदू बाद मैं छिंदा साहब घर आया थोड़ी देर उस तो बाद मैं पारस को आ गया फिर पारस से मैं 28-29 साल एक छत हेठ कट्ठे रहे हैं बल्ले बल्ले 28-29 साल मलिक जिंदगी का आसा होंदा है हाँ जी बिल्कुल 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 जी बिल्कुल सच गल है मैं गया गायक बन सी पर आ गया गीतकार बन गए मैं अजे भी सीख रहा मैं परफेक्ट गीतकार नहीं हाँ अजे मैं सीख रहा मैं परफेक्ट नहीं मेरे सिंगिंग के उस्ताद है जनाब सुरेंद्र छिंदा साहब और गीतकार के उस्ताद ने मेरे स्वर्गीय देव थिक्कियाल साहब जी हूँ आप आने भी अमर सिंह चमकीला पंजाब के एक अजिही गायक जोड़ी जिन्होंने कि दगाणा गायकी दे विच बहुत बड़ा नामना खटिया तो वह रहिंदी दुनिया तक वह उन्होंने गीत तो वह अमर ही रहणगे तो अमर सिंह चमकीला जी उदों तक छिंदा साहब के शागिर्द पै चुके सीगे वह तो सातों पहला आ गए से बाहर ਸਾਥੋਂ ਪਹਿਲਾਂ ਸਾਡੇ ਸੀਨੀਅਰ ਸੀ ਪਹਿਲਾਂ ਹੀ ਪੈ ਚੁੱਕੇ ਸੀਗੇ ਤੇ ਬਾਹਰ ਵੀ ਆਲੇ ਸੀ ਉਹ ਸਾਥੋਂ ਵੱਡੇ ਨੇ ਸਾਥੋਂ ਵੱਡੇ ਸੀ ਉਹ ਫਿਰ ਅੱਡ ਹੋ ਗਏ ਸੀ ਅੱਡ ਹੋ ਗਏ ਹਾਂ ਫਿਰ ਅੱਡ ਹੋਣਾ ਉਹਨਾਂ ਦੇ ਸੈੱਟ ਬਣ ਗਿਆ ਸੀ ਹਾਂ ਉਹਨਾਂ ਸਵੇਰੇ ਉਹ ਬਾਅਦ ਕਾਫੀ ਦੇਰ ਉਹ ਬਣਿਆ ਤੇ ਉਹਨਾਂ ਬਾਅਦ ਸੋਨੀਆ ਜੀ ਨਾਲ ਸੈੱਟ ਬਣਿਆ ਤੇ ਚਮਕੀਲਾ ਸਾਹਿਬ ਨਾਲ ਤੁਸੀਂ ਕਿੰਨਾ ਕੁ ਟਾਈਮ ਵਿਚਰਦੇ ਰਹੇ ਹੋ ਤੁਹਾਨੂੰ ਸਭ ਤੋਂ ਪਹਿਲੀ ਮੁਲਾਕਾਤ ਤੁਹਾਡੀ ਚਮਕੀਲਾ ਸਾਹਿਬ ਨਾਲ ਕਿੱਥੇ ਹੋਈ ਸੀ ਵਿਚਰਦੀ ਗੱਲ ਤੇ ਹੈ ਇਹ ਜਦੋਂ ਛਿੰਦਾ ਸਾਹਿਬ ਹੋਇਆ ਦਫ਼ਤਰ ਉਹਦਾ ਕੋਈ ਨਹੀਂ ਸੀ ਹਾਂਜੀ ਮੈਂ ਉਹਨਾਂ ਦਿਨਾਂ 'ਚ ਸਭ ਤੋਂ ਪਹਿਲੇ ਟੱਕਰੇ ਮੈਂ ਦੱਸਦਾ ਮੈਂ ਅਜੈਬ ਰਾਏ ਕੋਲ ਰਹਿੰਦਾ ਸੀ ਅਜੈਬ ਰਾਏ ਜੀ ਹਾਂਜੀ ਹਾਂਜੀ ਤੇ ਉਹਨਾਂ ਦਾ ਰਾਮ ਲੀਲਾ ਬੜੀ ਰਾਮ ਲੀਲਾ ਲੱਗਦੀ ਹੁੰਦੀ ਸੀ ਹਾਂਜੀ ਹਾਂਜੀ ਉਹ ਜਿੱਥੇ ਕੁਲਦੀਪ ਮਾਨਕ ਸਾਹਿਬ ਦਾ ਦਫ਼ਤਰ ਸੀ ਉਹਦੇ ਨਾਲ ਇੱਕ ਕਸਬਾ ਪੈਂਦਾ ਹੈ ਜਵਾਹਰ ਨਗਰ ਹਾਂਜੀ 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 ਉੱਥੇ ਟੈਂਕੀ ਦੇ ਨਾਲ ਰਾਮ ਲੀਲਾ ਲੱਗਦੇ ਸੀ ਜੀ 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 ਉਹਨਾਂ ਨੇ ਚਮਕੀਲਾ ਗੀਤ ਬਹੁਤ ਗਾਇਆ ਕਰਦਾ ਸੀ ਉਹਦਾ ਆਪਣਾ ਲਿਖਿਆ ਸੀ ਹਾਂਜੀ ਵੇ ਪੁੱਤ ਜਾਂਦੀ ਵਾਰੀ ਇੱਕ ਵਾਰੀ ਕਹਿੰਦੇ ਮੈਨੂੰ ਆ ਤਾਰਾ ਰਾਣੀ ਗਾਇਆ ਕਰਦਾ ਸੀ ਉਹਨੇ ਰਿਕਾਰਡ ਵੀ ਕਰਾਇਆ ਤੇ ਸੁਣਾਇਆ ਕਰਦਾ ਸੀ ਅੱਛਾ ਜੀ ਤੇ ਤੁੰਬੀ ਦਾ ਪਹਿਲੇ ਕਾਫੀ ਸੀ ਹਾਰਮੋਨੀਅਮ ਨਾਲ ਠੀਕ ਉਸ ਤੋਂ ਬਾਅਦ ਆਪਣਾ ਫਿਰ ਸੈਟ ਬਣ ਗਿਆ ਉਹਨਾਂ ਨਾਲ ਵੀ ਤੁਹਾਡਾ ਜਿਵੇਂ ਗੀਤਾਂ ਦੀ ਰਿਆਜ਼ ਵਗੈਰਾ ਉਹ ਜੋੜੀ ਬਣਨ ਤੋਂ ਬਾਅਦ ਵੀ ਤੁਹਾਡੇ ਨਾਲ ਵਿਚਰਦੇ ਰਹੇ ਨੇ ਉਹਨਾਂ ਨੇ ਆਪਣਾ ਦਫ਼ਤਰ ਲੈ ਲਿਆ ਨਾ ਦਫ਼ਤਰ ਲੈ ਲਿਆ ਦਫ਼ਤਰ ਜਿੱਥੇ ਲਿਆ ਉਹਨਾਂ ਦੇ ਸਿਖਰ ਤੇ ਹੁੰਦਾ ਸੀ ਛਿੰਦਾ ਸਾਹਿਬ ਦਾ ਦਫ਼ਤਰ ਇਹਨਾਂ ਦਾ ਥੱਲੇ ਹੁੰਦਾ ਸੀ ਇਹਨਾਂ ਦੇ ਹੇਠਾਂ ਇਹਨਾਂ ਦੇ ਨਾਲ ਇਹ ਕੁਲਦੀਪ ਪੜਦਾ ਸੀ ਕੁਲਦੀਪ ਹਾਂ ਤੇ ਫਿਰ ਉਹ ਜਦੋਂ ਵਿਹਲੇ ਹੁੰਦੇ ਉਹ ਸਵੇਰੇ ਜਦੋਂ ਜਾਣਾ ਸਬਜ਼ੀਆਂ ਲੈ ਕੇ ਜਾਣਾ ਇੱਕ ਗੱਡੀ ਜਾਂਦੇ ਸੀ ਉੱਤੇ ਆਉਂਦੇ ਜਾਂਦੇ ਮਿਲਦੇ ਰਹਿੰਦੇ ਸੀ ਜਿੱਦਣ ਫ੍ਰੀ ਹੋਣਾ ਵੈਸੇ ਇਕੱਠੇ ਥੋੜ੍ਹਾ ਮਸਤੀ ਵੀ ਕਰ ਲੈਂਦੇ ਸੀ ਮੇਲਾ ਮਾੜਾ ਮੋਟਾ ਕਰ ਲੈਂਦੇ ਸੀ ਉਸ ਤੋਂ ਬਾਅਦ ਜੀ ਜਦੋਂ ਕਦੇ ਦਫ਼ਤਰ 'ਚ ਵੀ ਚਮਕੀਲਾ ਸਾਹਿਬ ਗੀਤ ਦਾ ਰਿਆਜ਼ ਵਗੈਰਾ ਉਹ ਇੱਦਾਂ ਉਹਨਾਂ ਦੇਖੋ ਇੱਦਾਂ ਨਾ ਕਿਉਂਕਿ ਜਦੋਂ ਚੜ੍ਹਾਈ ਪੂਰੀ ਸੀ ਪਾਰਸ ਦੇ ਪ੍ਰੋਗਰਾਮ ਚੱਲਦੇ ਸੀ ਇਹਦੇ ਤਿੰਨ ਪ੍ਰੋਗਰਾਮ ਤਾਂ ਦਿਨ 'ਚ ਘੱਟੋ ਘੱਟ ਹੁੰਦੇ ਤੇ ਸਭ ਤੋਂ ਰੇਟ ਵੱਧ ਚਮਕੀਲੇ ਦਾ ਹੀ ਸੀ ਚਮਕੀਲੇ ਦਾ ਹੀ ਸੀਗਾ ਹਾਂਜੀ ਤੇ ਉਹ ਆਉਂਦੇ ਜਾਂਦੇ ਮਿਲ ਜਾਂਦੇ ਸੀ ਵੀ ਜਿੱਦਣ ਫ੍ਰੀ ਡੇ ਹੁੰਦਾ ਸੀ
ਐਵੇਂ ਤਾਂ ਕੀ ਅਸੀਂ ਦੇਖਦੇ ਨੀ ਕਿਤੇ ਲਿਖਦਾ ਘਰੇ ਜਾਂ ਕਿੱਦਾਂ ਜਾਂ ਗੱਡੀ ਜਾਂਦੇ ਜਾਂਦੇ ਜਦੋਂ ਬਲਵੰਤ ਸਿੰਘਰ ਬੁੱਕ ਹੈ ਟੈਕਸਚਰ ਕੀ ਪਤਾ ਕਿੱਥੇ ਲਿਖਦਾ ਪਰ ਸਾਨੂੰ ਇੰਨਾ ਪਤਾ ਜਦੋਂ ਫ੍ਰੀ ਸੀ ਵਪਾਰੀ ਹੈ ਉਹ ਉਹਨੇ ਆਪਣੇ ਆਫਿਸ ਆਉਣਾ ਤਾਂ ਉਹ ਫਿਰ ਉਹਦੇ ਸਾਹਮਣੇ ਜਿਹੜਾ ਸ਼ਿਕਰ ਦਿੱਕਤ ਦਾ ਹੁੰਦਾ ਸੀ ਬਾਕੀ ਨਹੀਂ ਉਹਨੇ ਆਪਣੇ ਖੱਬੇ ਇੱਧਰ ਹਰਮੋਨੀਅਮ ਰੱਖ ਲੈਣਾ ਸਿਗਰਟ ਮੰਗਾ ਲੈਣੀ ਹਾਂ ਅਤੇ ਉਹ ਸ਼ਰਾਬ ਦੇਣੇ ਨਹੀਂ ਦੇਣਾ ਹੀ ਪਿਆ ਕਰਦਾ ਸ਼ਾਮ ਸ਼ਾਮ ਉਹਨੂੰ ਚੱਲ ਜਾਂਦਾ ਸੀ ਹਾਂ ਅਤੇ ਹਰਮੋਨੀਅਮ ਰੱਖ ਲੈਣਾ ਨਾਲੇ ਗੁਣਗੁਣਾਈ ਜਾਣਾ ਅਤੇ ਨਾਲੇ ਗੀਤ ਲਿਖਣਾ ਅਤੇ ਨਾਲੇ ਕੰਪੋਜ਼ਿਸ਼ਨ ਤਿਆਰ ਕਰ ਲੈਣੀ ਤਿਆਰ ਹਾਂ ਨਾਲ ਬਿਲਕੁਲ ਪਹਿਲਾਂ ਉਹਨੇ ਸਤਾਈ ਸਤੂਈ ਅੰਤਰ ਤਿਆਰ ਕਰ ਲੈਣਾ ਉਹਦੀ ਕੰਪੋਜ਼ਿਸ਼ਨ ਕੰਪੋਜ਼ ਤਿਆਰ ਹੋ ਗਈ ਫਿਰ ਸਭ ਤਿਆਰ ਤਿਆਰ ਮਤਲਬ ਇਹ ਗੀਤ ਦਾ ਉਹ ਰਿਜ਼ਲਟ ਆਪਣਾ ਨਾਲ ਦੀ ਨਾਲੇ ਤਿਆਰ ਕਰ ਹਾਂ ਨਾ ਉਹ ਯਾਰ ਉਹ ਖੁਦ ਗੀਤਕਾਰ ਸੀ ਵਧੀਆ ਤੇ ਉਹਨੂੰ ਜੋ ਦਿਖਦਾ ਵੀ ਇਹ ਸਬਜੈਕਟ ਮੈਂ ਤਿਆਰ ਕਰਨਾ ਤਾਂ ਉਹਨੇ ਆਪਣਾ ਤਿਆਰ ਕਰਕੇ ਨਾਲ ਦੇਖਿਆ ਤੇ ਹਰਮੋਨੀਅਮ ਨਾਲ ਕੰਪੋਜ਼ਿਸ਼ਨ ਤੁਹਾਨੂੰ ਕੋਈ ਯਾਦ ਹੋਵੇ ਤੁਹਾਡੇ ਬੈਠੇ ਹੋਏ ਜਜ਼ਬਾਤੀ ਕਰਨ ਫ੍ਰੀ ਸੀ ਦੱਸ ਉਹਦੀ ਖਾਸੀ ਸੀ ਵੀ ਜਿੱਦਣ ਫ੍ਰੀ ਹੋਣਾ ਪਾਰਸ ਕੁਲਦੀਪ ਪਾਰਸ ਚਮਕੀਲਾ ਜੀ ਜਸਵੰਤ ਸੰਧੀਲਾ ਜੀ ਕਰਤਾਰ ਰਾਮਲਾ ਜੀ ਅਜੈਬ ਰਾਏ ਅਸੀਂ ਇਕੱਠੇ ਹੋ ਜਾਣਾ ਦਫ਼ਤਰ ਚ ਉਹ ਸੀਰੀਆਂ ਪੋਟਾਂ ਬਣਾਉਣ ਦਾ ਤੇ ਖਾਣ ਦਾ ਸ਼ੌਕੀਨ ਬਹੁਤ ਸੀ ਸੀਰੀਆਂ ਪੋਟਾਂ ਉਹਨਾਂ ਦਿਨਾਂ 'ਚ ਸ਼ਰਾਬ ਚੱਲਦੀ ਸੀ ਰੈਸਟੋਗਰੇਟ ਤਕੋੜੀ ਜੀ ਹੁੰਦੀ ਸੀ ਰੈਸਟੋਗਰੇਟ ਤਾਂ ਉਹ ਦਾਰੂ ਚੱਲਦੇ ਸੀ ਇੱਕ ਦਿਨ ਚਮਕੀਲਾ ਕਹਿੰਦਾ ਵੀ ਪਾਰਸ ਕਹਿੰਦਾ ਯਾਰ ਇੱਥੇ ਨਹੀਂ ਮੈਂ ਉੱਥੋਂ ਦੀ ਕੂਰ ਦੱਸਦਾ ਚਮਕੀਲੇ ਵਰਗੇ ਟੀਚਰ ਕੋਈ ਨਹੀਂ ਕਰ ਸਕਦਾ ਸੀ ਉਹ ਐਸੀ ਟੀਚਰ ਕਰਦਾ ਸੀ ਬੰਦੇ ਨੂੰ ਡੇਢ ਘੰਟੇ ਬਾਅਦ ਪਤਾ ਲੱਗਦਾ ਸੀ ਮੈਨੂੰ ਕਹਿ ਕੀ ਦਿੱਤਾ ਪਤਾ ਹੀ ਲੱਗਦਾ ਸੀ ਅਰ ਉਹਦਾ ਹਾਸਾ ਐਸਾ ਜੀ ਵੀ ਸਰਗੋਂ ਪੜ੍ਹਦੇ ਨਾ ਸਰੇ ਗਾ ਪਾਉਂਦਾ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਹੋਇਆ ਆਪਣੇ ਮੇਰੇ ਕੁਛ ਖਾਸ ਦੋਸਤ ਇਹ ਗੱਲ ਨੂੰ ਮੇਰੇ ਜਾਣਦੇ ਹੋਣਗੇ ਇਹ ਮੈਂ ਬਹੁਤ ਟਾਈਮ ਪਹਿਲਾਂ ਹੀ ਕਹੀ ਸੀ ਵੀ ਚਮਕੀਲਾ ਸਾਹਿਬ ਹੱਸਦੇ ਵੀ ਸੁਰਾਂ ਚ ਨੇ ਇਹ ਗੱਲ ਅੱਜ ਵੱਡੇ ਗੀਤਕਾਰ ਬੰਤ ਰਾਮਪੁਰੇ ਵਾਲੀ ਜੀ ਨੇ ਬਿਲਕੁਲ ਕਲੀਅਰ ਵੀ ਕਰ ਦਿੱਤੀ ਹੈ ਕਿਉਂਕਿ ਇਹਨਾਂ ਨਾਲ ਵਿਚਰਦੇ ਰਹੇ ਨੇ ਉਹ ਚਮਕੀਲਾ ਕਹਿੰਦਾ ਪਾਰਸ ਨੂੰ ਕੋ ਚਮਕੀਲਾ ਕੋਲ ਕਾਰ ਹੁੰਦੀ ਸੀ ਐਚ ਆਰ ਏ 1786 ਜੀ ਹਾਂਜੀ ਹਾਂਜੀ ਅੰਬੈਸਡਰ ਕਾਰ ਜੀ ਕਹਿੰਦਾ ਪਾਰਸ ਪਾਰਸ ਕੋਲ ਸੀ ਮਰੂਤੀ ਵੈਨ ਜੋ ਹੁੰਦੀ ਹੈ ਮਰੂਤੀ ਵੈਨ ਹਾਂ ਤੋ ਕਹਿੰਦਾ ਪਾਰਸ ਅੱਜ ਇੱਥੇ ਨਹੀਂ ਬੈਠਣਾ ਕਹਿੰਦਾ ਕੀ ਗੱਲ ਕਿਉਂਕਿ ਉਹ ਜਦੋਂ ਪਾਰਸ ਨੂੰ ਅਰ ਚਮਕੀਲੇ ਨੂੰ ਦੇਖਦੇ ਵੀ ਦਫ਼ਤਰ ਆ ਗਏ ਕੁਛ ਸਾਜੀ ਕੁਛ ਆਲੇ ਦੁਆਲੇ ਦੇ ਉਹ ਦਾਰੂ ਮੰਗਣਾ ਆਉਣਾ ਕਿਸੇ ਨੇ ਪੈਸੇ ਮੰਗਣਾ ਆ ਜਾਣਾ ਉਹ ਦੇਣ ਨੂੰ ਤਾਂ ਕੋਈ ਗੱਲ ਨਹੀਂ ਫਿਰ ਉੱਥੇ ਸ਼ਰਾਬੀ ਹੋ ਕੇ ਜਾਣਾ ਪੈਸੇ ਹੀ ਵੀ ਚਲੋ ਬੰਦਾ ਇੱਕ ਵਾਰ ਹੋਵੇ ਦੋ ਵਾਰ ਹੋਵੇ ਤੁਸੀਂ ਕਈ ਚਮਕੀਲੇ ਨੇ ਸਾਹਿਬ ਨੇ ਕਈ ਵਾਰ ਉਹਨਾਂ ਨੂੰ ਕਿਹਾ ਕਹਿੰਦਾ ਯਾਰ ਤੁਸੀਂ ਬੱਚਿਆਂ ਨੂੰ ਸੋਚੋ ਕਹਿੰਦਾ ਭੈਣ ਕਰਾਸਰ ਪਾਣੀ ਘਰੇ ਜੋ ਕਿ ਦਾਰੂ ਕਰ ਲਿਓ ਮਤਲਬ ਸਮਝਦਾ ਸੀ ਉਹ ਕਹਿੰਦਾ ਵੀ ਅੱਜ ਇੱਥੇ ਨਹੀਂ ਪੀਣੀ ਪਾਰਸ ਨੂੰ ਕਹਿੰਦਾ ਉਹ ਮੈਂ ਤਾਂ ਪਾਰਸ ਨੂੰ ਰਹਿੰਦਾ 24 ਘੰਟੇ ਕਹਿੰਦਾ ਫਿਰ ਕਿਤੇ ਕਹਿੰਦਾ ਚੱਲਦੇ ਆ ਪਖੋੜ ਰੋਡ ਤੇ ਪਖੋੜ ਰੋਡ ਤੇ ਚੌਂਕ ਤੇ ਇੱਕ ਠੇਕਾ ਸੀ ਨਾਲ ਹਾਤਾ ਅੱਛਾ ਜੀ ਪਰ ਉਹ ਬੰਦਾ ਹਾਤੇ ਚ ਨਹੀਂ ਦਾਰੂ ਪੀਂਦਾ ਸੀ ਕਦੇ ਤੂੰ ਸਰਦੀਆਂ ਦੇ ਦਿਨ ਕਹਿੰਦਾ ਵੀ ਇੱਥੇ ਚੌਂਕ ਚ ਕਹਿੰਦਾ ਬੈਠੀ ਗਏ ਇੱਥੇ ਪਾਰਸ ਕਹਿੰਦਾ ਕਹਿੰਦਾ ਗੱਡੀ ਚ ਚਮਕੀਲਾ ਸਾਹਿਬ ਵਾਲੀ ਆਪਣੀ ਗੱਡੀ ਲੈ ਕੇ ਗਏ ਸੀ ਹਾਂ ਆਪਣੀ ਗੱਡੀ ਚ ਹਾਂ 1786 ਘੁੱਗੀ ਰੰਗੀ ਹਾਂ ਉਹ ਮਾਲਾ ਚਮਕੀਲਾ ਡਰਾਈਵ ਕਰ ਅਤੇ ਖੱਬੇ ਪਾਸੇ ਪਾਸਵਰਡ ਪਿੱਛੇ ਮੈਂ ਬੈਠਾ ਸੀ ਅੱਛਾ ਚਮਕੀਲਾ ਸਾਹਿਬ ਆਪ ਚਲਾ ਰਹੇ ਸੀ ਗੱਡੀ ਹਾਂ ਚਮਕੀਲਾ ਸਾਹਿਬ ਗੱਡੀ ਆਪ ਚਲਾ ਰਹੇ ਸੀ ਤੇ ਉਹ ਕਾਲੀ ਐਨਕ ਲਾਇਆ ਕਰਦਾ ਚਮਕੀਲਾ ਕਾਲੀ ਐਨਕ ਲਾਉਂਦੇ ਸੀ ਹਾਂਜੀ ਤੇ ਪਖੋੜ ਰੋਡ ਤੇ ਖੜੇ ਉੱਥੇ ਉਹੀ ਰੈਸਟੋਰੈਂਟ ਤੇ ਮੱਛੀ ਲਵਾ ਲਈ ਅੱਛਾ ਜੀ ਤੋ ਮੱਛੀ ਲਵਾ ਤੇ ਅਸੀਂ ਹੁਣ ਅੱਗੇ ਬੈਠੇ ਪੈਗ ਤਾਂ ਮੈਂ ਹੀ ਪਾਉਣਾ ਸੀ ਪਿੱਛੇ ਬਹਿ ਗਏ ਪਿਛਲੀ ਸੀਟ ਖਾਲੀ ਸੀ ਬਿਲਕੁਲ ਬਿਲਕੁਲ ਤੇ ਕਹਿੰਦਾ ਬੰਤ ਯਾਰ ਬਰਦਾਸ਼ ਛੋਟੇ ਭਰਾ ਕਹਿੰਦਾ ਮੈਂ ਪਾ ਕੇ ਮੱਛੀ ਵਿਚਾਲੇ ਰੱਖ ਲਈ ਜਿਵੇਂ ਕੁਛ ਰੱਖ ਲੈਂਦੇ ਨਾ ਅੱਛਾ ਉਹਦੀ ਗੱਡੀ ਤੇ ਉਹ ਤਾਂ ਗੇਅਰ ਵਿਚਾਲੇ ਸੀ ਅੱਛਾ ਉਹ ਵਿਚਾਲੇ ਤੋ ਪੀ ਕਿੱਥੇ ਤੇ ਮੈਨੂੰ ਕਹਿੰਦਾ ਬੰਤ ਯਾਰ ਸੁਣਾ ਕਹਿੰਦਾ ਕੋਈ ਲਿਖਦਾ ਨਵਾਂ ਮੈਂ ਕੋਈ ਅਜੇ ਭਾਜੀ ਅਜੇ ਤਾਂ ਕੁਛ ਨਹੀਂ ਕਹਿੰਦਾ ਯਾਰ ਕਹਿੰਦਾ ਵੀ ਇਹੋ ਜਿਹਾ ਲਿਖ ਸਾਰੀ ਅੱਗ ਇੱਥੇ ਲੱਗੇ ਭਮੱਕੜ ਦੂਰ ਤੱਕ ਨਿਕਲਣ ਮੈਂ ਕਿਹਾ ਜੀ ਐਸਾ ਤਾਂ ਫਿਰ ਕਿਉਂ ਭਰਾ ਸੀ ਮੈਂ ਕਿਹਾ ਸੋਚਿਆ ਕਿਆ ਕਰੀਏ ਤਾਂ ਮੈਂ ਬੋਲੋ ਬੋਲੋ ਮੈਂ ਇੱਕ ਗੀਤ ਲਿਖ ਵੀ ਦਿੱਤਾ ਉਹ ਲਿਖਤਾ ਨਾਲ ਦੀ ਨਾਲ ਨਹੀਂ ਉੱਥੇ ਨਹੀਂ ਬਾਅਦ 'ਚ ਤੋ ਮੈਂ ਉਹ ਸਗੋਂ ਕੁਲਦੀਪ ਪਾਰਸ ਦੇ
ਵੀ ਬਸ ਸੁਖਵੰਤ ਸੁੱਖੀ ਨੇ ਗਾਇਆ ਸੀ ਉਹਦੇ ਸੋਲੋ ਟੋਨ ਕੰਪਨੀ 'ਚ ਆਇਆ ਜਨਾਬ ਚਰਨਜੀਤ ਹੁੱਜਾ ਸਾਹਿਬ ਦੇ ਮਿਊਜ਼ਿਕ 'ਚ। ਮੈਂ ਦੇਖ ਕੇ ਨਾ ਕਿ ਚਮਕੀਲਾ ਸਾਹਿਬ ਵੀ ਜੀ ਰਹਿੰਦੇ ਸੀ ਅਤੇ ਜੇ ਚਮਕੀਲਾ ਸਾਹਿਬ ਦੱਤ ਰਹੇ ਮੈਂ ਕਿਹਾ ਭਾਅ ਜੀ ਤੁਸੀਂ ਕਹਿੰਦੇ ਨਾ ਭੁਮੱਕੜ ਦੂਰ ਤਾਂ ਰੇਕਣ ਆ ਮੈਂ ਲਿਖਿਆ ਸੁਣਿਓ ਉਹਨੇ ਕਹਿੰਦਾ ਬਣੀ ਨਾ ਗੱਲ ਕਹਿੰਦਾ ਹੁਣ ਕਹਿੰਦਾ ਬਣੀ ਸੁਣਾ ਵੀ ਦਿਓ ਭਾਈ ਮੈਂ ਸੱਚ ਸੁਣਾਉਣ ਅਤੇ ਉਹ ਮੈਂ ਅਜੇ ਵੀ ਸੁਣਦਾ ਨਾ ਗੀਤ ਤੋਂ ਥੋੜ੍ਹਾ ਜਿਹਾ ਮੈਨੂੰ ਮਹਿਸੂਸ ਹੁੰਦਾ ਵੀ ਇੱਥੋਂ ਕੁਛ ਓਵਰਕਮ ਹੋਇਆ ਉਹ ਆਉਣ ਤੱਤੀਆਂ ਅਤੇ ਰੇੜੀਆਂ ਮੁੱਖੋਂ ਡਿੱਗਣ ਪਸੀਨੇ ਵੇ ਆਉਣ ਤੱਕ ਮੈਂ ਪੂਰਾ ਨਹੀਂ ਸੁਣਾ ਸਕਦਾ ਕਿ ਉਮਰ ਦੇ ਹਿਸਾਬ ਨਾਲ ਪ੍ਰੇਸ਼ ਥੋੜ੍ਹਾ ਜਿਹਾ ਗਾ ਕੇ ਥੋੜ੍ਹਾ ਨਹੀਂ ਨਹੀਂ ਮੈਂ ਪ੍ਰੇਸ਼ ਤੋਂ ਇੱਦਾਂ ਦਾ ਬੰਦਾ ਸੀ ਉਹ ਹਸਮੁੱਖ ਇਨਸਾਨ ਹਸਮੁੱਖ ਇਨਸਾਨ ਕਿਸੇ ਦਾ ਦਿਲ ਦਿਖਾਉਣ ਵਾਲਾ ਇਨਸਾਨ ਸੀ ਕਿਸੇ ਦਾ ਦਿਲ ਦਿਖਾ ਕੇ ਰਾਜੀ ਔਰ ਉਹ ਇਹੋ ਜਿਹਾ ਇਨਸਾਨ ਤੇ ਸਮਝਦਾਰ ਸੀ ਹਾਂਜੀ ਹਾਂਜੀ ਬਿਲਕੁਲ ਇੱਕ ਵਾਰ ਦੀ ਗੱਲ ਹੈ ਉਹ ਆਮ ਦਫ਼ਤਰ ਚੱਲਦਾ ਹੈ ਯਾਨੀ 'ਚ ਉਹ ਕੋਈ ਕਿਸੇ ਸਿੰਗਰ ਦੇ ਮੈਂ ਨਾਂ ਤਾਂ ਨਹੀਂ ਲਵਾਂਗਾ ਉਹ ਕਿਸੇ ਸਿੰਗਰ ਦੇ ਕੋਈ ਮੁੰਡੇ ਜੇ ਆਏ ਉਹ ਦਫ਼ਤਰ 'ਚ ਕਿਸੇ ਨੂੰ ਮਾੜਾ ਮੋਟਾ ਚਮਕੀਲੇ ਦੇ ਦਫ਼ਤਰ 'ਚ ਹੋਰ ਘਰ 'ਚ ਕੁਛ ਕਰਕੇ ਚਮਕੀਲਾ ਸਾਹਿਬ ਆਏ ਕੋਈ ਪੂਰਵ ਚਮਕੀਲਾ ਸਾਹਿਬ ਹੈ ਨਹੀਂ ਸੀ ਉਦੋਂ ਦਾਰੂ ਪੀ ਕੇ ਜਾਣਾ ਕੁਛ ਹੋ ਜਾਂਦਾ ਜੀ ਤੁਹਾਨੂੰ ਦਰੋ ਤੇ ਕਹਿੰਦਾ ਪਾਰਸ ਕਹਿੰਦਾ ਫਲਾਣੀ ਨਾ ਜਾ ਕੇ ਆਉਣਾ ਅੱਛਾ ਇਹ ਵੀ ਦੱਸਦਾ ਪਾਰਸ ਸਰ ਉਹ ਆਪ ਚ ਲੜ ਪੈਂਦੇ ਜੀ ਦੂਜੇ ਦਿਨ ਇਕੱਠੇ ਹਾਂ ਤੂੰ ਕਹਿੰਦਾ ਚੱਲ ਚਲੀ ਕਹਿੰਦਾ ਫਿਰ ਗਏ ਅੱਗੇ ਗਾਉਣ ਵਾਲੀ ਘਰ ਦੇ ਗਏ ਕਿ ਉਹ ਜਿਸ ਸਿੰਗਰ ਦੀ ਗੱਲ ਸੀ ਉਹ ਉਸ ਗਾਉਣ ਵਾਲੇ ਦੇ ਘਰੇ ਹੁੰਦਾ ਸੀ ਤੇ ਉਹਨੂੰ ਪੁੱਛਿਆ ਜੀ ਸਾਹਿਬ ਜੀ ਕਿੱਥੇ ਹੈ ਕਹਿੰਦੀ ਉਹ ਤਾਂ ਹੈ ਨਹੀਂ ਗਏ ਅੱਛਾ ਜੀ ਵੀ ਹੈ ਨਹੀਂ ਗਏ ਕਹਿੰਦਾ ਅੱਛਾ ਕਹਿੰਦੀ ਬੱਠੀ ਚਾਹ ਪੀ ਲਓ ਨਹੀਂ ਨਹੀਂ ਕਹਿੰਦਾ ਖੁਸ਼ ਰਹਿ ਰੱਬ ਤੈਨੂੰ ਮੁੰਡਾ ਦੇਵੇ ਉਹ ਕੁੜੀ ਭਾਅ ਜੀ ਇੱਕ ਮਿੰਟ ਰੁਕੋ ਕਹਿੰਦੇ ਤੁਸੀਂ ਕੀ ਗਿਆ ਬਸ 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 ਉਹ ਗੀਤ ਵੀ ਆਇਆ ਚਮਕੀਲੇ ਦਾ ਜਿਉਂਦੀ ਵਾਦੀ ਰਹਿ ਰੱਬ ਤੈਨੂੰ ਮੁੰਡਾ ਪਤਾ ਨਹੀਂ ਲੱਗਦਾ ਕਿਆ ਕਹਿੰਦਾ ਸਾਹ ਦਾ ਬੰਦਾ ਸੀ ਜੀ ਦੇਖੋ ਹੁਣ ਸਾਹਾਂ ਨੂੰ ਫੁਰਨੇ ਫੁਰਦੇ ਰਹਿੰਦੇ ਆ ਬੱਕੀ ਜੀ ਸਹੀ ਗੱਲ ਅਤੇ ਕੋਈ ਹੋਰ ਇੱਕ ਅੱਧਾ ਵਾਕਿਆ ਸੁਣਾਓ ਜੀ ਇਹ ਤਾਂ ਬਹੁਤ ਤੁਸੀਂ ਗੱਲਾਂ ਵਧੀਆ ਸਾਨੂੰ ਦੱਸ ਰਹੇ ਹੋ ਸਾਡੇ ਦਰਸ਼ਕਾਂ ਨੂੰ ਯਾਰ ਉਹਦੀਆਂ ਤਾਂ ਇੰਨੀਆਂ ਗੱਲਾਂ ਹਾਂਜੀ ਹਾਂਜੀ ਇੱਕ ਅੱਧਾ ਵਾਕਿਆ ਹੋਰ ਚਮਕੀਲਾ ਸਾਹਿਬ ਨਾਲ ਦੱਸੋ ਜੀ ਖੁੱਲ੍ਹ ਕੇ ਕਿਉਂਕਿ ਇਹ ਗੱਲਾਂ ਕਦੇ ਪਹਿਲਾਂ ਨਿਕਲ ਕੇ ਆਈਆਂ ਨੇ ਜੀ ਪਹਿਲਾਂ ਚਮਕੀਲਾ ਸਾਹਿਬ ਦੇਖੋ ਪਤਾ ਕਰਕੇ ਉਹਨਾਂ ਦਾ ਇਤਿਹਾਸ ਬਹੁਤ ਲੰਮਾ ਚੌੜਾ ਹਾਸੇ ਮਜ਼ਾਕ ਬਣ ਸੀ ਅਤੇ ਉਹਨਾਂ ਦੀ ਹੋ ਕਿਹੜੀ ਅਸੀਂ ਗੱਲ ਦੱਸਾਂ ਵੀ ਹਾਂ ਇੱਕ ਵਾਰ ਹਾਂਜੀ ਉਹਨੂੰ ਅਹਿਸਾਸ ਹੋਇਆ ਵੀ ਕੋਈ ਸਿੰਗਰ ਵੀ ਸਾਡਾ ਸੈੱਟ ਤੜਾਉਣ ਦੀ ਕੋਸ਼ਿਸ਼ ਕਰ ਰਿਹਾ ਬੱਬੀ ਨਾਲ ਅੱਛਾ ਜੀ ਕਿਉਂਕਿ ਅਮਰਜੋਤ ਨੂੰ ਪਿਆਰ ਲਵਲੀ ਨਾਂ ਸੀ ਬੱਬੀ ਸੀ ਬੱਬੀ ਹਾਂਜੀ ਹਾਂਜੀ ਤੋ ਉਹ ਸਿੰਗਰ ਦਫ਼ਤਰ ਆਇਆ ਅਤੇ ਉਹਨੂੰ ਉਹ ਵੀ ਰੈਸਟੋਰੈਂਟ ਦਾ ਜ਼ਮਾਨਾ ਸੀ ਜੀ ਅਤੇ ਚਮਕੀਲਾ ਸਾਹਿਬ ਨੇ ਜ਼ਮੀਨ ਖਰੀਦੀ ਸੀ ਰਾਹੋਂ ਰੋਡ 'ਤੇ ਜੀ ਤੁਸੀਂ ਜਾਣਦੇ ਹੋਣੇ ਜੋ ਆਪਾਂ ਜਲੰਧਰ ਜਾਂਦੇ ਹਾਂ ਰਾਹੋਂ ਤੋਂ ਹਾਂਜੀ ਸਤਵਾਲ ਢੇਰੀ ਹੈਂ ਉਹਨੂੰ ਪਤਾ ਲੱਗ ਕਹਿੰਦਾ ਚਲੋ ਬਾਈ ਕਹਿੰਦਾ ਤੁਹਾਨੂੰ ਆਪਣੇ ਖੇਤ ਦਿਖਾ ਕੇ ਲਿਆਵਾਂ ਉਸ ਕਲਾਕਾਰ ਨੂੰ ਰਾਤ ਨੂੰ ਖੇਤਾਂ ਦੇ ਛੱਡਿਆ ਕਹਿੰਦਾ ਮੇਰੇ ਸਫੈਦੇ ਗਣੀਜਾ ਅੱਛਾ ਜੀ ਮੁੜ ਕੇ ਸਿੰਗਰ ਨੇ ਉਹ ਦਫ਼ਤਰ ਕੋਲ ਨਹੀਂ ਲੰਘਿਆ ਕੋਈ ਸਿੰਗਰ ਸੀ ਮੈਂ ਸ਼ੋਅ ਨਹੀਂ ਕਰ ਸਕਦਾ ਮਤਲਬ ਕਹਿੰਦਾ ਸਿਆਣਾ ਅੱਜ ਵੀ ਹੈਗੇ ਨੇ ਉਹ ਜੀ ਅਮਰ ਹੋ ਗਿਆ ਅਮਰ ਤਾਂ ਅਮਰ ਹੈ ਸਿਕੋਣ ਸਿੰਗਰ ਜਿਹੜੇ ਤਾਰੇ ਸੀ ਹੈਗੇ ਨੇ ਉਹ ਹਾਂ ਹੈਗੇ ਆ ਅਮਰ ਸਿੰਘ ਚਮਕੀਲਾ ਜੀ ਤੇ ਜਦੋਂ ਉਹਨਾਂ ਦੇ ਮਾੜਾ ਸਮਾਂ ਚੜਿਆ ਜਿਵੇਂ ਆਪਾਂ ਮਾੜਾ ਸਮਾਂ ਵੀ ਕਹਿ ਸਕਦੇ ਹਾਂ ਜਦੋਂ ਕੁਝ ਸ਼ਰਾਰਤੀ ਜਿਹੜੇ ਅਨਸਰ ਸੀਗੇ ਉਹਨਾਂ ਦੇ ਦਫ਼ਤਰ ਚ ਵੀ ਜਾ ਕੇ ਉਹਨਾਂ ਤੋਂ ਪੈਸੇ ਵਗੈਰਾ ਅੱਟਦੇ ਰਹੇ ਹੈ ਤੇ ਉਹਨਾਂ ਦੇ ਪਿੱਛੇ ਵੀ ਰਹੇ ਹੈ ਤੇ ਅਖੀਰ ਚ 8 ਮਾਰਚ ਨੂੰ ਉਹ ਭਾਣਾ ਵੀ ਵਰਤ ਲਿਆ ਸੀਗਾ 88 ਚ ਤੇ ਉਹਨਾਂ ਨੂੰ ਧਾਰਮਿਕ ਗੀਤ ਜਦੋਂ ਦਰਬਾਰ ਸਾਹਿਬ ਜਾ ਕੇ ਆਏ ਨੇ ਉਹ ਵੀਰੇ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਇਹ ਚਮਕੀਲਾ ਸਾਹਿਬ ਦੇ ਦੋਸਤ ਲੱਗਦਾ ਵੀ ਉਹਨਾਂ ਨੇ ਮਾੜਾ ਗਾਇਆ ਨਾ ਵੀ ਗੀਤ ਗਲਤ ਲਿਖੇ ਆ ਕੁਛ ਲੋਕ ਲਾਉਂਦੇ ਆ ਚਲੋ ਕਈ ਗੀਤਾਂ ਚ ਸ਼ਬਦਾਵਲੀ ਥੋੜੀ ਗਲਤ ਹੋ ਜਾਂਦੀ ਹੋ ਜਾਂਦੀ ਹੈ ਕਹਿੰਦੇ ਇੱਥੇ ਜਿਹੜੇ ਸਟਾਰ ਗਾਇਕ ਹੋਏ ਆ ਉਹਨਾਂ ਨੇ ਗੀਤ ਗਾਏ ਦੇਖੋ ਜੀ ਸਭ ਨੇ ਗਾਏ ਆ ਜੀ
ਉਹਨਾਂ ਤੋਂ ਪਹਿਲਾਂ ਵੀ ਗਲਦੇ ਰਹੇ। ਬੀਬਾ ਜੀ ਨੇ ਖੁਦ ਗਾਇਆ, ਉਹ ਕੋਈ ਪੁਰਜਾ ਵਾਲਾ ਸਿਖਾਉਂਦਾ ਦੁਹਾਈ ਰੱਬ ਦੀ, ਉਹ ਵੀ ਆਪਣੇ ਭਰਾ ਨਾਲ। ਭਰਾ ਨਾਲ ਦੇਖੋ ਜੀ, ਸਦੀਕ ਸਾਹਿਬ ਨੇ ਨੀ ਗਾਏ ਜਦੋਂ ਜਿਗੇਰੋ ਜੰਪੀ ਕਦੇ ਜੋੜ ਮਜੀਆਂ ਡਾਈਆਂ। ਰਣਜੀਤ ਕੌਰ ਜੀ ਨੇ ਦੇਖੋ ਪਾਪਾ ਛੱਡੇ ਸਰੀਰ ਕੁੜਤੀ ਮਲਮਲ ਦੀ। ਪਰ ਜਦ ਇਹ ਕੀਤਾ ਤਾਂ ਨਿੰਦਣ ਵਾਲੇ ਸਾਹਮਣੇ ਆ ਗਏ। ਪਰ ਜੇ ਉਹਨੇ ਇਹੋ ਜਿਹਾ ਧਰਮ ਸਬਜੈਕਟ ਛੇੜਿਆ, ਉਹਨਾਂ ਦੇ ਮੂੰਹ ਤੇ ਤਾਲੇ ਕਿਉਂ ਲੱਗੇ ਸੀ ਬਾਈ? ਤਾਲੇ ਕਿਉਂ ਲੱਗੇ ਸੀਗੇ ਜੀ? ਔਰ ਜਿੱਦਾਂ ਉਹਨਾਂ ਨੇ ਧਰਮ ਗਾਇਆ, ਮੈਨੂੰ ਤਾਂ ਲੱਗਦਾ ਨਾ ਕਿਸੇ ਸਿਰਫ ਕਰਨੈਲ ਗਿੱਲ ਨੂੰ ਛੱਡ ਕੇ, ਮਾਨ ਸਾਹਿਬ ਛੱਡ ਕੇ ਕਿਸੇ ਨੇ ਗਾਇਆ ਹੋਵੇ, ਗਾਇਆ ਹੋਵੇ ਜੀ। ਹਾਂਜੀ ਹਾਂਜੀ ਬਿਲਕੁਲ। ਤਾਂ ਇੱਥੇ ਉਹਨਾਂ ਦੀ ਜ਼ਬਾਨ ਬੰਦ ਹੈ। ਔਰ ਇੱਕ ਦੂਜੀ ਗੱਲ ਹੋਰ, ਜੋ ਚਮਕੀਲਾ ਸਾਹਿਬ ਨੇ ਗਾਇਆ ਲਿਖਿਆ, ਉਹ ਕਿਸੇ ਨਾ ਕਿਸੇ ਪਿੰਡ ਗਲੀ ਮੁਹੱਲੇ ਚੁਰਾਹੇ 'ਚ ਜਾਂ ਵਿੱਤਿਆ ਹੋਣਾ ਜਾਂ ਬੀਤ ਚੁੱਕਿਆ ਹੋਣਾ, ਉਹਨੇ ਉਹ ਲਿਖਿਆ ਜੋ ਸਮਾਜ ਵਿੱਚ ਤਾਂ ਸਮਾਜ 'ਚ ਵਿਚਰਦਾ ਸੀਗਾ ਜੀ, ਜੋ ਵਾਪਰਦਾ ਸੀ ਆਪਣੇ ਸਮਾਜ 'ਚ, ਆਪ ਜੇਠਾਂ ਦੇ ਲਾ ਲਓ ਜੀ, ਭਰਜਾਈਆਂ ਦੇ ਲਾ ਲਓ ਜੀ, ਭਾਪੀਆਂ ਦੇ। ਮੈਂ ਆਪਣੀ ਗੱਲ ਦੱਸਦਾ। ਹਾਂਜੀ ਹਾਂਜੀ ਹਾਂਜੀ। ਮੈਂ ਗੀਤ ਨਹੀਂ ਰਹੀ ਹਾਂ, ਮਛਿੰਦਰ ਸਾਹਿਬ ਨੇ ਗੀਤ ਗਾਇਆ ਮੇਰਾ, ਦਿਓ ਰਾਵੇ ਮੈਨੂੰ ਕਹਿਣ ਖੋਣੀਆਂ ਤੇਰੇ ਮੁੰਡੀ ਦਾ ਜੇਠ ਨੂੰ ਲੰਗਾ। ਮੈਂ ਆਪਣੇ ਮਹਿਸੂਸ ਕਰਦਾ ਮੈਨੂੰ ਚੰਗਾ ਨਹੀਂ ਯਾਰ ਲੱਗਦਾ, ਉਹਨਾਂ ਦਿਨਾਂ 'ਚ ਨਾ ਲੋਕ ਮਿਊਜ਼ਿਕ ਸੁਣਦੇ ਸੀ, ਮਤਲਬ ਉਸ ਟਾਈਮ ਆਡੀਅੰਸ ਇੰਨੇ ਧਿਆਨ ਨਹੀਂ ਦਿੰਦੇ ਸੀ ਇਸ ਪਾਸੇ ਨੂੰ, ਹੁਣ ਆਡੀਅੰਸ ਪੜ੍ਹੀ ਲਿਖੀ ਹੋ ਗਈ ਪੜ੍ਹੀ ਲਿਖੀ ਹੋ ਗਈ ਜੀ। ਤੇ ਉਹ ਉਸ ਟਾਈਮ ਤਾਂ ਡਬਲ ਮੀਨਿੰਗ ਗੀਤ ਚਾਹੇ ਮਰਜ਼ੀ ਡਬਲ ਮੀਨਿੰਗ ਪਹਿਲਾਂ ਲੱਭ ਲੈਂਦੇ ਸੀ। ਬਿਲਕੁਲ ਜੀ, ਉਦੋਂ ਆਡੀਅੰਸ ਐਸੀ ਸੀ ਸੰਗੀਤ ਸੁਣਦੇ ਸੀ ਅੱਛਾ, ਤੇ ਉਦੋਂ ਸੰਗੀਤ ਵੀ ਕੰਧ ਰਸ ਸੁਣਦਾ ਸੀ। ਹਾਂਜੀ ਹਾਂਜੀ ਹਾਂਜੀ। ਤੇ ਹੁਣ ਤਾਂ ਐਵੇਂ ਕਿਸਲ ਦਿਆਂ ਲਾਈ ਨਾ, ਬਿਲਕੁਲ ਜੀ ਹਰ ਬੰਦੇ ਨੇ ਆਪਣੇ ਕਿੱਤਾ ਜੋ ਕਿਸੇ। ਪਰ ਜਿਵੇਂ ਤੁਸੀਂ ਕਹਿ ਰਹੇ ਹੋ ਜੀ ਵੀ ਹੁਣ ਤਾਂ ਆਡੀਅਨ ਪੜ੍ਹੀ ਲਿਖੀ ਹੈ, ਸਿਆਣੀ ਹੈ, ਸਮਝਦਾਰ ਹੈ, ਸੂਝਵਾਨ ਹੈ, ਪਰ ਅੱਜ ਕੱਲ੍ਹ ਦੀ ਆਡੀਅਨ ਤਾਂ ਉਹ ਟਾਈਮ ਵਾਲੀ ਆਡੀਅਨ ਤੋਂ ਜ਼ਿਆਦਾ ਉਹਨਾਂ ਨੂੰ ਸੁਣ ਰਹੀ ਹੈ ਅਮਰ ਸਿੰਘ ਚਮਕੀਲਾ ਜੀ। ਜੇ ਉਹਨਾਂ ਦੇ ਗੀਤਾਂ 'ਚ ਕੁਛ ਜੇ ਕੋਈ ਮਾੜੀ ਚੀਜ਼ ਹੁੰਦੀ ਤਾਂ ਇਹ ਸੁਣਦੇ ਹੁੰਦੇ। ਮੈਨੂੰ ਇੱਕ ਹੋਰ ਮਤਲਬ ਜੇ ਚਮਕੀਲੇ ਨੇ ਇੰਨਾ ਹੀ ਮਾੜਾ ਗਾਇਆ, ਮੈਨੂੰ ਤਾਂ ਲੱਗਦਾ ਨਾ ਵੀ ਚਮਕੀਲੇ ਜਿੰਨੇ ਚਮਕੀਲਾ ਸਾਹਿਬ ਦੇ ਸਰੋਤੇ ਆ ਕਿਸੇ ਦਾ ਹੋਰ ਦਾ ਹੋਵੇ, ਕਿਸੇ ਦਾ ਹੋਰ। ਹਾਂਜੀ ਬਿਲਕੁਲ ਜੀ, ਕਿਉਂ ਦੇ ਸਰੋਤੇ ਕਿਉਂ ਭਾਈ? ਹਾਂਜੀ ਹਾਂਜੀ ਬਿਲਕੁਲ। ਮੈਂ ਇੱਕ ਵਾਰ MP ਨੂੰ ਘੁੰਮਣ ਗਿਆ, ਮੈਨੂੰ ਕੋਈ ਗੱਡੀ ਇਹੋ ਜਿਹੀ ਨਹੀਂ ਦਿਸੀ ਜੀ ਚਮਕੀਲੇ ਦੀ ਟੇਪ ਨਾ ਹੋਵੇ, ਟੇਪ ਨਾ ਹੋਵੇ ਜੀ। ਬਿਲਕੁਲ ਬਿਲਕੁਲ। ਕਿ ਰੱਖੀ ਕਿਉਂ ਬੈਠੀ ਉਹਨੂੰ? ਰੱਖੀ ਕਿਉਂ ਬੈਠੀ ਹੈ ਜੀ? ਬਿਲਕੁਲ ਬਿਲਕੁਲ। ਨਾਲੇ ਦੇਖੋ ਜਦੋਂ ਦਰਬਾਰ ਸਾਹਿਬ ਗਏ ਨੇ ਉੱਥੇ ਬਾਬਾ ਰੂੜ ਸਿੰਘ ਸੀਗੇ, ਬਾਬਾ ਮਨਮੋਹ ਚਹਿਲ ਸੀਗੇ, ਜਦੋਂ ਧਾਰਮਿਕ ਗੀਤ ਧਾਰਮਿਕ ਟੇਪ ਕੱਢਣ ਤੋਂ ਪਹਿਲਾਂ ਉਹਨਾਂ ਨੇ ਹੀ ਇਸ ਚੀਜ਼ ਨੂੰ ਉਹਨਾਂ ਨੂੰ ਪ੍ਰੇਰਿਤ ਕੀਤਾ ਸੀਗਾ ਵੀ ਚਮਕੀਲੇ ਵੀ ਜੱਫੀ 'ਚ ਲੈ ਕੇ। ਇਹ ਆਪਣੇ ਸਵਰਨ ਸਿੰਘ ਸੀਵੀਆ ਜੀ ਦੀ ਜ਼ਬਾਨੀ ਸੁਣੀ ਹੋਈ ਗੱਲ ਹੈ, ਉਹ ਕਹਿੰਦੇ ਵੀ ਉਹਨਾਂ ਨੇ ਉੱਠ ਕੇ ਜੱਫੀ 'ਚ ਪਾ ਲਿਆ ਚਮਕੀਲੇ ਨੂੰ ਬਾਬਾ ਰੂੜ ਸਿੰਘ ਨੇ, ਵੀ ਯਾਰ ਤੇਰੀ ਅੱਡੀ ਉਤਰਾ ਬੱਬਰ ਸ਼ੇਰ ਵਰਗੀ ਆਵਾਜ਼ ਹੈ, ਵੀ ਤੂੰ ਧਾਰਮਿਕ ਵੀ ਗਾਇਆ ਕਰ, ਧਾਰਮਿਕ ਵੀ ਗਾਣੇ ਚਾਹੀਦੇ ਆ ਤੈਨੂੰ। ਉਹਨਾਂ ਨੇ ਦਰਬਾਰ ਸਾਹਿਬ ਵੱਲ ਉਂਗਲੀ ਕਰਕੇ ਕਿਹਾ ਸੀਗਾ ਵੀ ਉਹ ਜਾ ਕੇ ਉੱਥੇ ਜਾ ਕੇ ਕਰਕੇ ਆਓ, ਤੇ ਉਹ ਟਾਈਮ 'ਚ ਉਹਨਾਂ ਨੇ 5100 ਦੀ ਦੇਖ ਕਰਾਈ ਸੀ ਕਿ ਦੇਖੋ ਉਹ ਟਾਈਮ 'ਚ। ਇਹ ਮੇਰੇ ਖਿਆਲ ਨਾਲ ਜੇ ਮੈਂ ਗਲਤ ਨਾ ਹੋਵਾਂ ਤਾਂ 1985 ਦੀ ਗੱਲ ਹੈ ਜੀ, ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਜਿਹੜੇ ਗੀਤ ਧਾਰਮਿਕ ਸਲੈਕਟ ਕੀਤੇ ਸੀਗੇ ਸਵਰਨ ਸੀਵੀਆ ਜੀ ਦੀ ਕਿਤਾਬ ਉਹਨਾਂ ਦੀ ਆਪਣੀ ਲਿਖੀ ਹੋਈ ਲਿਖਤ ਦੀ ਡਾਇਰੀ ਦੇ ਵਿੱਚੋਂ। ਤੇ ਮੈਂ ਇਹ ਪੁੱਛਣਾ ਚਾਹੁੰਦਾ ਦੇਖੋ ਉਹ ਗੀਤਾਂ ਦਾ ਵੀ ਮੁਕਾਬਲਾ ਅੱਜ ਤੱਕ ਉਹਨਾਂ ਦਾ ਕੋਈ ਤੋੜ ਨਹੀਂ ਆਇਆ ਜੀ ਗੀਤਾਂ ਦਾ, ਜਿਵੇਂ ਕਹਿ ਦਿੰਦੇ ਆ ਜੀ ਵੀ ਜਮਣਾ ਸਾਹਿਬ ਦੇ ਇੱਕ ਗੀਤ ਸੀਗਾ ਜੀ ਧਾਰਮਿਕ, ਉਹ ਤਾਂ ਫਕੀਰ ਹੋਏ ਆ ਦੇਖੋ, ਉਹ ਤਾਂ ਉਹਨਾਂ ਦੇ ਅਮਰ ਗੀਤਾਂ ਦਾ ਫਕੀਰ। ਹਾਂਜੀ ਹਾਂਜੀ, ਵੀ ਉਹਨਾਂ ਦਾ ਗੀਤ ਸੀਗਾ ਵੀ ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਹੈ, ਤੇ ਉਦੋਂ ਸੋਚਦੇ ਸੀਗੇ ਵੀ ਇਹ ਗੀਤ ਦੇ ਮੁਕਾਬਲੇ ਦਾ ਵੀ ਕੋਈ ਗੀਤ ਆਜੂਗਾ, ਪਰ ਆਏ ਨੇ ਜੀ ਦੇਖੋ ਚਮਕੀਲਾ ਸਾਹਿਬ ਦੇ, ਤਲਵਾਰ ਮੈਂ ਕਲਗੀ ਧਰਦੀ ਆ, ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ, ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ। ਬੰਤੀ ਜੀ ਤੁਹਾਡਾ ਗੀਤ ਸੀਗਾ ਅਮਰਜੋਤ ਜੀ ਨੂੰ ਤੁਸੀਂ ਗੀਤ ਦਿੱਤਾ ਸੀਗਾ ਲਿਖ ਕੇ, ਲੈ ਲਓ ਚੁੰਨੀਆਂ ਸਿਰਾਂ ਤੇ ਅਸੀਂ ਕਰਨ ਲੜਾਈ ਆਪੇ ਚੱਲੀਆਂ, ਜਿਹੜੇ 40 ਸਿੰਘ ਗੁਰੂ ਸਾਹਿਬ ਨੂੰ ਪਦਾਵਾ ਦੇ ਕੇ ਆਏ ਸੀਗੇ ਉਹਨਾਂ ਨੂੰ ਘਰੇ ਪਹੁੰਚਦੇ ਹੋਏ ਲਾਹਣਤਾਂ ਪਾਈਆਂ ਸੀਗੀਆਂ ਵੀ ਤੁਸੀਂ ਚੁੰਨੀਆਂ ਲੈ ਲਓ ਤੇ ਚੂੜੀਆਂ ਪਾ ਲਓ, ਅਸੀਂ ਤੁਹਾਡੇ ਥਾਂ ਲੜਨ ਚੱਲੀ ਜਾਂਦੀਆਂ ਵੀ ਸਾਡੇ ਸਿਰ ਤੇ ਪੱਗਾਂ ਬੰਨਦੇ, ਇਹਦੇ ਬਾਰੇ ਤੁਸੀਂ ਜ਼ਰੂਰ ਗੱਲ ਸਾਡੇ। ਉਹ ਤਾਂ ਇੱਕ ਸਬਬ ਹੀ ਸਬਬ ਸੀ, ਮੈਂ ਤਾਂ ਸਮਝਦਾ ਮੇਰੀ ਕਿਸਮਤ ਅੱਛੀ ਸੀ ਕਿਉਂਕਿ ਉਹਨਾਂ ਦਿਨਾਂ 'ਚ ਮੈਂ ਸਾਡੇ ਰਾਜਪ੍ਰੀਤ ਸਿੰਘ ਇੱਥੇ ਸਿੰਗਰ ਇੱਕ ਫੌਜੀ ਰਾਜਪ੍ਰੀਤ ਜੀ, ਮੈਂ ਉਹਨਾਂ ਦਾ ਦਿੱਲੀ ਗਿਆ ਸੀ, ਉਹਦੀ ਰਿਕਾਰਡਿੰਗ ਸੀ ਹੋਜਾ ਸਾਹਿਬ ਅਤੇ ਕਰਨੀ ਸੀ ਉਹਨਾਂ ਦੀ, ਮੈਂ ਦਿੱਲੀ ਗਿਆ ਸੀ ਅਤੇ ਜੇ ਸਟੂਡੀਓ ਮਿਲਣ ਗਿਆ ਤਾਂ ਮੈਨੂੰ ਚਮਕੀਲਾ ਜੀ ਨੇ ਕਿਹਾ, ਕਹਿੰਦਾ ਵੀ ਬੰਤ ਇੱਕ ਧਰਮ ਗੀਤ ਘੜਦਾ। ਓਕੇ ਜੀ। ਹਾਂ ਵੀ ਇੱਕ ਧਰਮ ਗੀਤ ਘੜਦਾ ਵੀ, ਮੈਂ ਕਿਹਾ ਭਾਜੀ ਫਿਰ ਹੁਣ ਮੈਂ ਇਹ ਤਾਂ ਪੁੱਛਣਾ ਸਿੱਖਿਆ ਵੀ ਤੁਹਾਡੇ ਕੋਲ ਜਿੰਨੇ ਗੀਤ ਰਿਕਾਰਡੋ ਕਿਹੜਾ ਕਿਹੜਾ ਸਬਜੈਕਟ ਹੈ, ਇੰਨਾ ਸਮਾਂ ਕਿੱਥੇ? ਮੈਂ ਕਿਹਾ ਜੀ ਫਿਰ ਮਾਈ ਭਾਗੂ ਦਾ ਤੁਹਾਡੇ ਕੋਲ ਹੈ ਕੁਛ? ਕਹਿੰਦਾ ਨਹੀਂ ਹੈ, ਕਦ ਕਰਦੇ ਬੱਬੀ ਗਾ ਲੈਗੀ, ਤੋ ਉੱਥੇ ਮੈਂ ਤਿਆਰ ਕਰ ਰਿਹਾ
ਐਚਐਮਈ ਤਿਆਰ ਕਰ ਰਿਹਾ ਮੈਂ। ਰਾਤ ਨੂੰ ਅਸੀਂ ਠਹਿਰੇ ਅਸ਼ੋਕ ਵਿਹਾਰ, ਅਸ਼ੋਕ ਵਿਹਾਰ ਮੈਂ ਤੇ ਫੌਜੀ ਵੀ ਅਸ਼ੋਕ ਬੈਠੇ ਰਹੇ, ਇੱਥੋਂ ਆਈਡੀਆ ਸ਼ੁਰੂ ਕਰ ਲਿਆ ਮੈਂ ਉੱਥੇ ਗੀਤਪੁਰਾ। ਮੈਂ ਐਚਐਮਈ 'ਚ ਆ ਗਏ ਸੀ ਸਟੂਡੀਓ 'ਚ, ਅੰਦਰ ਸਥਾਈ ਜਿਵੇਂ ਤਿਆਰ ਕਰਦੇ ਹੁਜਾ ਸਾਹਿਬ ਨੂੰ ਫੜਾ ਤੇ ਸਥਾਈ ਤੇ ਤਰ੍ਹਾਂ ਮੈਂ ਪੂਰਾ ਗੀਤ ਲੱਗਿਆ ਬਾਹਰ ਐਚਐਮਈ ਰਿਕਾਰਡਿੰਗ। ਹੁਜਾ ਸ਼ਾਮ ਦਾ ਟਾਈਮ ਹੋ ਗਿਆ, ਸਰਦੀਆਂ ਦੇ ਦਿਨ ਸ਼ਾਮ ਦਾ ਟਾਈਮ ਹੋ ਗਿਆ। ਹੁਜਾ ਸਾਹਿਬ ਨੂੰ ਕਹਿੰਦੇ ਹਾਂ ਮੰਤ ਗੀਤ ਹੋਇਆ ਪੂਰਾ। ਮੈਂ ਕਿਹਾ ਗੁਰੂ ਜੀ ਆਖਰੀ ਅੰਤਰ ਹੈਗਾ ਨਾਲ। ਕਹਿੰਦਾ ਛੱਡ ਯਾਰ, ਤੇਰਾ ਨਾਂ ਕਸਟਡ ਤਵੇ ਤੇ ਆਉਣਾ, ਨਾ ਪਹਿਲੇ ਜਾਣ ਦੇ, ਤੂੰ ਤਿੰਨੇ ਦੇ ਦੇ। ਕਹਿੰਦਾ ਇਹਨਾਂ ਨੇ ਘਰ ਨੂੰ ਹੋ ਕੇ ਏਅਰਪੋਰਟ ਜਾਣਾ। ਅੱਛਾ ਜੀ। ਉਹ ਮੈਂ ਉੱਥੇ ਤਰ੍ਹਾਂ ਤਿੰਨ ਅੰਤਰ ਦੇ ਉਸ ਗੀਤ 'ਚ, ਉਸ ਤਵੇ ਤੇ ਮੇਰਾ ਨਾਂ ਹੈ ਪਰ ਗੀਤ 'ਚ ਮੇਰਾ ਨਾਂ ਨਹੀਂ ਹੈ, ਤਵੇ ਤੇ ਕੈਸਟ ਤੇ ਮੇਰਾ ਨਾਂ ਹੈ। ਔਰ ਉਹਨਾਂ ਦੇ ਚਮਕੀਲੇ ਦੀ ਇੱਕ ਦੁਕਾਨਾਂ ਰਿਕਾਰਡਿੰਗ ਹੋਈ ਸੀ ਨਾ, ਉਹਦੇ 'ਚ ਅਸੀਂ ਕੱਚ ਦੇ ਗਲਾਸ ਲਾਇਆ ਜਾ ਕੇ ਨਹੀਂ, ਬਾਬਾ ਸਿੱਖੇ ਚਮਕੀਲੇ ਤੋਂ ਇਸ਼ਕ ਰਾਗ ਨੇ, ਉਹ ਮਾਈ ਭਾਗੋ ਦਾ ਮੇਰਾ ਗੀਤ ਸੀ। ਮੈਂ ਆਖਰੀ ਅੰਤਰ ਨਹੀਂ ਲਿਖ ਸਕੀ, ਗੁਰੂ ਜੀ ਨੇ ਕਹਿਤਾ ਵੀ ਤੇਰਾ ਨਾਂ ਆਉਣਾ, ਪਰ ਵੀ ਟਾਈਮ ਹੋ ਗਿਆ ਕਿਉਂਕਿ ਉਹਨਾਂ ਨੇ ਹੁਜਾ ਸਾਹਿਬ ਦੇ ਘਰੇ ਜਾ ਕੇ ਫਿਰ ਏਅਰਪੋਰਟ ਜਾਣਾ ਸੀ, ਬਾਹਰ ਜਾਣਾ ਸੀ ਕੈਨੇਡਾ ਵਾਲੀ, ਕਿੱਥੇ ਜਾਣਾ ਸੀ। ਸਤਾਈ ਤੋਂ ਬਿਨਾਂ ਚਾਰ ਅੰਤਰੇ ਹੁੰਦੇ ਆ, ਹੁਣ ਤਿੰਨ ਅੰਤਰੇ ਪੂਰੇ ਹੋ ਗਏ, ਸਤਾਈ ਸਵੇਰ ਉਹ ਚੌਥੇ 'ਚ ਨਾ ਪਾਉਣਾ ਸੀ, ਉਹ 'ਚ ਸਤਾਈ ਦੇ ਤਿੰਨ ਅੰਤਰੇ ਆ, ਛੋਟਾ ਤਿੰਨ ਮਿੰਟ ਕੁਛ, ਚੌਥਾ ਅੰਤਰਾ ਲਿਖਿਆ ਨੀ, ਮੈਂ ਚੌਥਾ ਤੇ ਲਿਖ ਰਿਹਾ ਸੀ, ਸਾਢੇ ਕੁ ਤਿੰਨ ਮਿੰਟ ਦਾ ਗੀਤ ਹੈ ਜੀ ਉਹ। ਹਾਂ ਉਹ ਛੋਟੇ ਕੇ ਮਿਊਜ਼ਿਕ ਘੱਟ ਹੁੰਦਾ ਸੀ, ਲਿਖਣਾ ਸੀ ਉਹੀ ਤਾਂ ਲਿਖ ਰਿਹਾ ਸੀ ਮੈਂ, ਲਿਖਣਾ ਸੀ ਮੈਂ ਲਿਖਿਆ ਨਹੀਂ ਸੀ, ਦੋ ਤਿੰਨ ਅੰਤਰੇ ਸੀ। ਫੇਰ ਵੀ ਜੀ ਦੇਖੋ ਤੁਹਾਡਾ ਨਾਮ ਤਵੇ ਦੇ ਉੱਤੇ ਲਿਖਿਆ ਗਿਆ, ਇਹ ਵੀ ਬਹੁਤ ਵੱਡੀ ਗੱਲ ਹੈ ਜੀ। ਤੇ ਤੁਹਾਨੂੰ ਅਮਰ ਕਰਤਾ ਜੀ, ਮੈਂ ਕਹਿੰਦਾ ਵੀ ਇੱਕ ਗੀਤ ਨਾਲੇ ਉਹ ਜੋੜੀ ਨੇ ਜਿਹਨਾਂ ਜਿਹਨਾਂ ਦੇ ਹੋਰ ਦੱਸਦਾ ਇੱਕ ਤਰ੍ਹਾਂ ਤੁਹਾਨੂੰ। ਹਾਂਜੀ, ਉਹ ਸਾਡੇ ਜਿਹੜੇ ਦਫ਼ਤਰਾਂ 'ਚ ਬੁਕਿੰਗ ਕਲਰਕ ਹੁੰਦੇ ਸੀ ਨਾ, ਹਾਂਜੀ, ਇੱਕ ਬੁਕਿੰਗ ਕਲਰਕ ਦੇ ਘਰੇ ਮੈਰਿਜ ਸੀ ਉੱਥੇ ਰੇਲਵੇ ਕਲੋਨੀ 'ਚ, ਹਾਂਜੀ, ਉਹਦੇ ਅਸੀਂ ਵਿਆਹ 'ਚ ਗਏ ਪਾਸ ਚਮਕੀਲਾ ਅਤੇ ਮੈਂ ਸ਼ਾਮਾਂ ਨੂੰ ਜੀ। ਤੂੰ ਮੈਨੂੰ ਚਮਕੀਲੇ ਨੇ ਕਿਹਾ ਪਾਸ ਵਿੱਚ ਇਕੱਠੇ ਬੈਠੇ ਦਾਰੂ ਪੀਂਦੇ ਸੀ, ਕਹਿੰਦੇ ਬੰਤ ਅਸੀਂ ਸਕੀਮ ਬਣਾ ਰਹੇ ਹਾਂ ਪਾਸ ਵੀ ਕੋਲੇ, ਕਹਿੰਦੇ ਤੂੰ ਵੀ ਤਾਂ, ਕਹਿੰਦਾ ਅਸੀਂ ਚਾਹੁੰਦੇ ਹਾਂ ਵੀ ਮੈਂ ਅਤੇ ਬੱਬੀ ਰਲ ਕੇ ਇੱਕ ਨੱਚਣ ਟੱਪਣੇ ਗੀਤਾਂ ਦੀ ਕੈਸਟ ਤਿਆਰ ਕਰੀਏ, ਵੀ ਐਲ ਪੀ ਰਿਕਾਰਡ। ਅਸੀਂ ਕਹੀ ਵੈਰੀ ਗੁੱਡ। ਮੈਂ ਕਿਹਾ ਜੀ ਤੁਸੀਂ ਤਾਂ ਚਾਹੇ ਹੁਣ ਖਬਰਾਂ ਪੜ੍ਹ ਦਿਓ, ਉਹ ਵੀ ਚੱਲਣੀ ਆ, ਉਹ ਵੀ ਚੱਲਣੀ ਆ। ਕਹਿੰਦਾ ਬੰਤ ਫਿਰ ਕਰ ਤਿਆਰ। ਕਿਹੜੇ ਸਮੇਂ ਦੀ ਕਿਹੜੇ ਸਮੇਂ ਦੀ ਗੱਲ ਹੈ ਜੀ ਯਾਰ? ਇਹ ਦੋ ਕਹਿੰਦਾ ਬੱਬੀ ਕਰੂਗੀ, ਤੇਰੇ ਦੋ ਮੈਂ ਗਾਉਣੇ ਆ, ਬਾਕੀ ਕਹਿੰਦਾ ਮੈਂ ਤਿਆਰ ਕਰਾਂਗਾ। ਬਸ ਮੇਰੀ ਤਕਦੀਰ ਚ ਨਹੀਂ ਸੀ, ਮੇਰੀ ਤਕਦੀਰ ਮਾੜੀ ਸੀ, ਤੁਸੀਂ ਪੂਰਾ ਕਰਕੇ ਦਿੱਤਾ ਸੀ। ਮੈਂ ਦਿਆ ਕਿੱਥੇ, ਉਸ ਤੋਂ ਪਹਿਲਾਂ ਹੀ ਪਾਉਣਾ ਵਰਤ ਗਿਆ ਨਾ, ਤੇ ਇਹਦੇ ਗੀਤਾ ਇਹਦੇ ਕੋਲੇ ਪਈ ਸੀ, ਵੀ ਸ਼ਿਕਰਦਾਂ ਦੇ ਹੱਥ ਲੱਗੇ ਉਹਨੇ ਪੁੱਛਿਆ ਪਤਾ ਨਹੀਂ ਬਸ ਇਹ ਗੀ ਸੱਚ ਕੋਈ ਮਖਤਿਆਰ ਮਣਕਾ ਸਿੰਘ ਸੀ ਉਹਦੇ ਹੱਥ ਲੈ ਗਿਆ, ਉਹਨੇ ਰਿਕਾਰਡ ਕਰਿਆ ਹੋਰੇ ਗਾਇਆ। ਠੀਕ ਹੈ ਜੀ, ਠੀਕ ਹੈ। ਇਹ ਬਸ ਅਰੇ ਉਹ ਆ ਜਾਂਦਾ ਕਿਤੇ ਕਿ ਪਤਾ, ਹੋਰੇ ਗੱਲਾਂ ਹੁੰਦੀਆਂ ਜੀ, ਇਹ ਤਾਂ ਹੋਰੇ ਗੱਲਾਂ ਹੁੰਦੀਆਂ ਜੀ ਬਾਕੀ। ਤੇ ਜੀ ਅਖੀਰਲੀ ਵਾਰ ਤੁਹਾਡਾ ਅਮਰ ਸਿੰਘ ਚਮਕੀਲਾ ਜੀ ਨਾਲ ਮਤਲਬ ਕਦੋਂ ਕਮੇਲ ਹੋਇਆ ਹੋਣਾ? ਵੀਰ ਮੇਰਾ ਤਾਂ ਬਹੁਤ ਸਾਰੀ ਉੱਪਰ ਜੀ ਗੱਲ ਹੈ, ਅਖੀਰ ਤਾਂ ਮੈਂ ਦਰਸ਼ਨੇ ਇੱਕ ਸਵਾਰ ਕੀਤੇ ਆ। ਤੁਸੀਂ ਗਏ ਸੀਗੇ? ਹਾਂ ਮੈਂ ਕਿਹਾ ਸੀ, ਮੈਂ ਪਾਰਸ ਦਾ ਪ੍ਰੋਗਰਾਮ ਸੀ ਮੈਂ ਪਿੰਡ ਆਇਆ ਸੀ, ਤੇ ਸਗੋਂ ਇਹ ਗੱਲ ਸੀ ਪਾਰਸ ਨੂੰ ਦੱਸਦਾ ਹੋਣਾ, ਕਹਿੰਦਾ ਯਾਰ ਮੈਨੂੰ ਤਾਂ ਕਹਿੰਦਾ ਯਾਰ ਅੱਜ ਨਾ ਪ੍ਰੋਗਰਾਮ ਤੇ ਜਾਣ ਲੱਗਿਆ, ਕੁਛ ਕੁਛ ਹੋਰ ਤਰ੍ਹਾਂ ਹੋ ਰਿਹਾ ਕੁਛ ਕੁਛ। ਇਹ 8 ਤਰੀਕ ਦੀ ਗੱਲ ਦੱਸ ਰਹੇ ਜਿੱਦਣ ਪੈਸੋਂ ਪਰ ਇਹ ਕਾਂਡ ਵਰਤ ਰਿਹਾ, ਉਹ ਤੋਂ ਇੱਕ ਪ੍ਰੋਮ ਤੇ ਜਾਣ ਲੱਗਾ ਪਾਰਸ ਨੂੰ, ਕਹਿੰਦਾ ਸੀ ਯਾਰ ਮੈਨੂੰ ਪ੍ਰੋਮ ਤੇ ਜਾਣ ਲੱਗਾ, ਕੁਛ ਕੁਛ ਹੋ ਰਿਹਾ, ਘਬਰਾਹਟ ਜੀ ਹੋ ਰਹੀ ਹੈ। ਉਹ ਸਾਥੀਆਂ ਨਾਲ ਜਿਹੜੇ ਬੱਚੇ ਉਹਨਾਂ ਨੂੰ ਦੱਸਿਆ ਵੀ ਇੱਦਾਂ ਦਾ ਗੱਲ। ਔਰ ਵੀਰੇ ਕਹਾਣੀ ਹੋਰ ਸੀ, ਪਾਰਸ ਦੀ ਵਿਆਹ ਨਹੀਂ ਹੋਈ ਸੀ ਨਾ ਪਾਰਸ, ਤੇ ਉਹ ਕਹਿੰਦਾ ਚਮਕਣਾ, ਕਹਿੰਦਾ ਪਾਰਸਾ ਕਹਿੰਦਾ ਤੇਰੇ ਵਿਆਹ 'ਚ ਤੈਨੂੰ ਸੁਰਮਾ ਬੱਬੀ ਨਹੀਂ ਪਾਉਣਾ। ਅੱਛਾ ਜੀ। ਸੱਚ ਕਰੇ ਜਦੋਂ ਪਾਰਸ ਦਾ ਵਿਆਹ ਹੋਇਆ, ਪਾਰਸ ਵਿਆਹ ਵਾਲੇ ਦਿਨ ਪਾਰਸ ਦੇ ਅੱਖਾਂ 'ਚ ਅਸੀਂ ਤਾਂ 2 ਮਹੀਨੇ ਰੋਂਦੇ ਹੀ ਰਹੇ ਉਹਦਾ ਕਿਸੇ ਨੂੰ ਸੁਣ ਕੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਬੰਤ ਰਾਮਪੁਰਾ ਜੀ। ਇਹ ਸੀ ਦੋਸਤੋ ਗੀਤਕਾਰ ਬੰਤ ਰਾਮਪੁਰੇ ਵਾਲਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਇੰਟਰਵਿਊ ਦੇ ਨਾਲ।